हेलो स्टूडेंट्स, सो टुडे वी आर गोइंग टू स्टार्ट 10+1 साइंस यूनिट 1 चैप्टर 1 फिजिकल वर्ल्ड। सो फर्स्ट ऑफ ऑल आई वुड लाइक टू वेलकम यू ऑल। तुसी सारे साइंस स्टूडेंट बन चुके हो तो थोड़ा बहुत बहुत वेलकम है, थोड़ा बहुत बहुत स्वागत है साइंस की इस दुनिया के बीच। सो लेट अस स्टार्ट। सो बेटा जिहड़ा तुहाडा पहला यूनिट है यूनिट 1, उहदे विच जो दो चैप्टर्स है, पहला चैप्टर है फिजिकल वर्ल्ड ते दूजा चैप्टर है यूनिट्स एंड मेजरमेंट्स। यूनिट्स एंड मेजरमेंट्स। सो अज असीं स्टार्ट कर रहे हैं फिजिकल वर्ल्ड। फिजिकल वर्ल्ड दे विच जो तुहाडा सिलेबस है उहदे च फिजिक्स स्कोप एंड एक्साइटमेंट, नेचर ऑफ फिजिकल लॉज ते फिजिक्स टेक्नोलॉजी एंड सोसाइटी, ये तीन मेन टॉपिक है जिहड़े तुहाडे सिलेबस च है चैप्टर 1 दे विच। ठीक है, तो चैप्टर 2 उस तों बाद स्टार्ट करांगे। सो फिजिकल वर्ल्ड दे विच फिजिक्स स्कोप एंड एक्साइटमेंट स्टार्ट करन तो पहला आपां थोड़ा जिहा ये जान लईए कि जिस दुनिया दे विच तुसीं पैर रख्या है, मतलब साइंस दी दुनिया दे विच तुसीं पैर रख्या है प्लस वन साइंस, उहदे च एक गल तां पक्की है कि तुसीं ये डिसाइड करके आए हो कि हुण आपां साइंस दे स्टूडेंट बनना, ते उहदे च तुसीं ਕਿਹੜੇ ਕਿਹੜੇ ਸਬਜੈਕਟ ਪੜ੍ਹੋਗੇ। 10+1 ਦੇ ਵਿੱਚ ਸਾਇੰਸ ਦੀਆਂ ਦੋ ਸਟ੍ਰੀਮਸ ਹੈ, ਇੱਕ ਹੈ ਮੈਡੀਕਲ ਅਤੇ ਦੂਸਰੀ ਹੈ ਨੋਨ ਮੈਡੀਕਲ। ਠੀਕ ਹੈ ਜੀ, ਅਤੇ ਮੈਡੀਕਲ ਔਰ ਨੋਨ ਮੈਡੀਕਲ ਦੇ ਵਿੱਚ ਸਿਰਫ ਇੱਕ ਸਬਜੈਕਟ ਦਾ ਫਰਕ ਹੈ। ਜੋ ਵੀ ਸਬਜੈਕਟ ਤੁਸੀਂ ਪੜ੍ਹੋਗੇ ਉਹ ਕਾਮਨ ਕਿਹੜੇ ਕਿਹੜੇ ਹੈ, ਜਨਰਲ ਇੰਗਲਿਸ਼, जनरल पंजाबी, उस तो बाद फिजिक्स, कैमिस्ट्री, मैथ्स ते बायो विचो तुसीं एक चूज करना। जे तुहानू मैथ्स अच्छा लगता पढ़ना तो तुसीं मैथ्स रखो, जे तुहानू बायो अच्छी लगती है पढ़नी तो तुसीं बायो रखो। ठीक है, तो एक दो तीन चार पाँच सब्जेक्ट हो गए। दो सब्जेक्ट तुहाडे है कंप्यूटर साइंस, कंप्यूटर साइंस, ते जिहड़ा सैवन सब्जेक्ट है वह है तुहाडा ईवीएस एनवायरमेंट साइंस, जिहनूं असीं पंजाबी च कहिंदे वातावरण सिक्ख्या। ठीक है, सो ये सत्त सब्जेक्ट तुसीं पढ़ने हैं। जिहड़े बच्चे मैडिकल रखणगे वह बायो ऑप्ट करनगे, जिहड़े बच्चे नॉन मैडिकल रखणगे वह मैथ्स ऑप्ट करनगे, बाकी सब्जेक्ट जिहड़े आ सारिआं दे सेम होणगे। उस तों बाद है जदों तुसीं प्लस वन दे विच एक कॉमन वर्ड साइंस आ गया तो सानू यह पता होना चाहिए कि साइंस है की चीज़ है। वट इज साइंस, वट इज साइंस। ठीक है, तो वट इज साइंस, जो असी साइंस के बारे गल करते हैं तो इसकी जिहड़ी डेफिनेशन है वह इस तरह है, इट इज अ सिस्टमेटाइज्ड एंड ऑर्गेनाइज्ड वट सिस्टमेटाइज्ड ते ऑर्गेनाइज्ड केड़ी चीज होनी चाहिए, नॉलेज। इट इज अ सिस्टमेटाइज्ड एंड ऑर्गेनाइज्ड नॉलेज हुन नॉलेज किदे अबाउट होनी चाहिए, किदे बारे च होनी चाहिए नॉलेज, अबाउट द वेरियस नेचुरल फिनोमेना। नॉलेज अबाउट द वेरियस नेचुरल फिनोमेना।
ਤੇ ਇਹ ਨੌਲੇਜ ਸਾਨੂੰ ਕਿੱਦਾਂ ਆਏਗੀ, ਕਿਸ ਤਰ੍ਹਾਂ ਅਸੀਂ ਓਬਟੇਨ ਕਰ ਸਕਦੇ ਹਾਂ ਨੌਲੇਜ, ਜਿਹੜੀ ਨੈਚੁਰਲ ਫਿਨੋਮਨਾ ਦੇ ਬਾਰੇ ਸਾਨੂੰ ਨੌਲੇਜ ਅਸੀਂ ਗੇਨ ਕਰਾਂਗੇ, ਜਿਹੜੀ ਕਿ ਔਰਗੇਨਾਈਜ਼ਡ ਵੀ ਹੈ ਅਤੇ ਸਿਸਟਮੈਟਾਈਜ਼ਡ ਵੀ ਹੈ, ਉਹ ਅਸੀਂ ਕਿੱਦਾਂ ਗੇਨ ਕਰਾਂਗੇ? ਬਾਏ ਓਬਟੇਨਡ, ਬਾਏ ਓਬਟੇਨਡ ਬਾਏ ਕੇਅਰਫੁਲ ਐਕਸਪੈਰੀਮੈਂਟੇਸ਼ਨ। सो इहदे च तीन वर्ड्स जिहड़े आ उह मेन आ रहे हैं। पहला वर्ड है सिस्टमैटाइज्ड एंड ऑर्गेनाइज्ड, ठीक है। दूजा है नॉलेज, ते तीजा है वेरियस नैचुरल फिनोमेना, ते मैथड कहड़ा है उहदा, केयरफुल एक्सपैरीमेंटेशन। कहड़ा मैथड है? केयरफुल एक्सपैरीमेंटेशन, ठीक है। सो ਇਹਦੇ 'ਚ ਸਾਨੂੰ ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਕਿ ਨੈਚੁਰਲ ਫਿਨੋਮਨਾ ਆਪਾਂ ਕਿਹਨੂੰ ਕਹਿੰਦੇ। ਜੋ ਵੀ ਅਸੀਂ ਕੁਦਰਤ ਦੇ ਵਿੱਚ, ਨੇਚਰ ਦੇ ਵਿੱਚ ਆਪਣੇ ਆਲੇ ਦੁਆਲੇ ਦੇਖਦੇ ਹਾਂ, ਉਹ ਸਾਰੇ ਕਿਆ ਹੈ? ਨੈਚੁਰਲ ਫਿਨੋਮਨਾ ਹੈ। ਜਿਸ ਤਰ੍ਹਾਂ ਅਸੀਂ ਆਪਣੇ ਆਲੇ ਦੁਆਲੇ ਦੇਖਦੇ ਹਾਂ, ਬਲੋਇੰਗ ਆਫ ਏਅਰ, ਹਵਾ ਵਗ ਰਹੀ ਹੈ, ਠੀਕ ਹੈ। ਜਾਂ ਅਸੀਂ ਦੇਖਦੇ ਹਾਂ ਰਸਟਿੰਗ ਆਫ ਆਇਰਨ, ਰਸਟਿੰਗ ਆਫ ਆਇਰਨ ਹੋ ਰਹੀ ਹੈ। ਜਾਂ ਅਸੀਂ ਆਪਣੇ ਆਲੇ ਦੁਆਲੇ ਪੇੜ ਪੌਦੇ ਦੇਖਦੇ ਹਾਂ, ਫੋਟੋਸਿੰਥੇਸਿਸ ਹੋ ਰਹੀ ਹੈ, ਫੋਟੋਸਿੰਥੇਸਿਸ ਹੋ ਰਹੀ ਹੈ, ਠੀਕ ਹੈ। ਇਸ ਤੋਂ ਇਲਾਵਾ ਡਿਸਟਰਕਸ਼ਨ ਆਫ ਓਜ਼ੋਨ ਲੇਅਰ ਹੋ ਰਹੀ ਹੈ, ਠੀਕ ਹੈ। ਜਰਮੀਨੇਸ਼ਨ ਆਫ ਸੀਡਸ ਹੋ ਰਿਹਾ ਹੈ, ਠੀਕ ਹੈ। ਜਰਮੀਨੇਸ਼ਨ ਆਫ ਸੀਡਸ, ਜਰਮੀਨੇਸ਼ਨ ਆਫ ਸੀਡਸ ਹੋ ਰਿਹਾ, ਜਾਂ ਓਜ਼ੋਨ ਦੀ ਡਿਸਟਰਕਸ਼ਨ ਹੋ ਰਹੀ ਹੈ, ਜਾਂ ਰੇਨ ਹੋ ਰਹੀ ਹੈ। ਸੋ ਇੱਦਾਂ ਦੇ ਬਹੁਤ ਸਾਰੇ ਵਰਤਾਰੇ ਜਿਹੜੇ ਹੈ, ਬਹੁਤ ਸਾਰੇ ਫਿਨੋਮਨਾ ਜਿਹੜੇ ਆ ਸਾਡੀ ਨੇਚਰ ਦੇ ਵਿੱਚ ਹੋ ਰਹੇ ਹੈ। ਹੁਣ ਜਦੋਂ ਅਸੀਂ ਇਹਦੇ ਬਾਰੇ ਐਕਸਪੈਰੀਮੈਂਟੇਸ਼ਨ ਕਰਾਂਗੇ, ਕਿਸ ਤਰ੍ਹਾਂ ਦੀ ਐਕਸਪੈਰੀਮੈਂਟੇਸ਼ਨ ਕਰਾਂਗੇ? ਕੇਅਰਫੁੱਲ ਐਕਸਪੈਰੀਮੈਂਟੇਸ਼ਨ। ਉਹ ਕਿਸ ਤਰ੍ਹਾਂ ਕਰਾਂਗੇ ਆਪਾਂ? ਉਹਦਾ ਇੱਕ ਮੈਥਡ ਹੈ ਕਿ ਆਪਾਂ ਕੇਅਰਫੁੱਲ ਐਕਸਪੈਰੀਮੈਂਟੇਸ਼ਨ ਕਿਸ ਤਰ੍ਹਾਂ ਕਰਾਂਗੇ। ਕੇਅਰਫੁੱਲ ਐਕਸਪੈਰੀਮੈਂਟੇਸ਼ਨ ਦੇ ਵਾਸਤੇ ਸਭ ਤੋਂ ਪਹਿਲਾਂ ਜਿਹੜਾ ਇੱਕ ਸਾਇੰਸ ਸਟੂਡੈਂਟ ਆ ਬੇਟੇ, ਉਹਦੇ ਮਨ 'ਚ ਕੁਐਸਚਨ ਉੱਠਣੇ ਬਹੁਤ ਜ਼ਰੂਰੀ ਹੈ ਕਿ ਇਹ ਕਿਉਂ ਹੋਇਆ, ਵਾਏ, ਇਹ ਕਿਵੇਂ ਹੋਇਆ, ਹਾਓ। ਇਸ ਤਰ੍ਹਾਂ ਦੇ ਜਦੋਂ ਤੁਸੀਂ ਕੁਐਸਚਨ ਲੱਭਣ ਦੀ ਕੋਸ਼ਿਸ਼ ਕਰਦੇ ਹੋ, ਤਾਂ ਹੀ ਉਸਦੀ ਰਿਸਰਚ ਜਿਹੜੀ ਆ ਅੱਗੇ ਚੱਲਦੀ ਹੈ, ਠੀਕ ਹੈ। ਸੋ ਸਭ ਤੋਂ ਪਹਿਲਾਂ ਹੈ ਕੁਐਸਚਨ ਅਰਾਈਜ਼ ਹੋਣਾ, ਨੰਬਰ ਵਨ ਕੁਐਸਚਨ। ਹੁਣ ਕੁਐਸਚਨ ਕਿਆ ਹੈ? ਸਪੋਜ਼ ਕੋਈ ਵੀ ਕੁਐਸਚਨ, ਨੈਚੁਰਲ ਫਿਨੋਮਨਾ ਬਹੁਤ ਸਾਰੇ ਆਪਾਂ ਹੁਣੇ ਬੋਲੇ ਇੱਥੇ, ਅਤੇ ਕਿਹੜੇ ਕਿਹੜੇ ਨੈਚੁਰਲ ਫਿਨੋਮਨਾ ਹੋ ਸਕਦੇ ਆ? ਸਪੋਜ਼ ਆਪਾਂ ਲੈ ਲੈਂਦੇ ਹਾਂ ਬਲੋਇੰਗ ਆਫ ਏਅਰ। ਸੋ ਸਾਡੇ ਮਨ 'ਚ ਕੁਐਸਚਨ ਆਇਆ ਕਿ ਏਅਰ ਦਾ ਬਲੋ ਕਰ ਰਹੀ ਹੈ, ਅਸੀਂ ਮਹਿਸੂਸ ਕਰ ਰਹੇ ਹਾਂ ਕਿ ਹਵਾ ਚੱਲ ਰਹੀ ਹੈ, ਪਰ ਉਸ ਹਵਾ ਦੀ ਡਾਇਰੈਕਸ਼ਨ ਕਿਆ? ਸਾਡੇ ਮਨ 'ਚ ਕੁਐਸਚਨ ਕਿਹੜਾ ਪੈਦਾ ਹੋਇਆ? ਵਟ ਇਜ਼ ਦੀ ਡਾਇਰੈਕਸ਼ਨ ਆਫ ਏਅਰ? What is the direction of air? ਸਭ ਤੋਂ ਪਹਿਲਾਂ ਸਾਡੇ ਮਨ 'ਚ ਕੁਐਸਚਨ ਪੈਦਾ ਹੋਣਾ ਜ਼ਰੂਰੀ ਹੈ। ਫਿਰ ਹਾਈਪੋਥੀਸਿਸ, ਨੰਬਰ 2 'ਤੇ ਆ ਗਿਆ ਹਾਈਪੋਥੀਸਿਸ, ਮਤਲਬ ਆਪਾਂ ਇੱਕ ਅਨੁਮਾਨ ਲਗਾਉਂਦੇ ਹਾਂ। ਪਹਿਲਾਂ ਅਨੁਮਾਨ ਲਗਾਇਆ ਆਪਾਂ, ਅਨੁਮਾਨ ਲਗਾਉਣ ਵਾਸਤੇ ਆਪਾਂ ਆਕਾਸ਼ ਵੱਲ ਦੇਖਿਆ, ਇੱਧਰ ਉੱਧਰ ਦੇਖਿਆ, ਸਾਡੀ ਨਜ਼ਰ ਇੱਕ ਟ੍ਰੀ 'ਤੇ ਪਈ, ਉਹਦੇ ਪੱਤੇ ਹਿੱਲ ਰਹੇ, ਕਦੇ ਇੱਧਰ ਜਾ ਰਿਹਾ, ਕਦੇ ਇੱਧਰ ਜਾ ਰਿਹਾ, ਕਦੇ ਇੱਧਰ ਜਾ ਰਹੇ, ਸਾਨੂੰ ਸਮਝ ਨਹੀਂ ਆ ਰਿਹਾ ਕਿ ਇਹ ਇੱਕ ਸਾਈਡ 'ਤੇ ਤਾਂ ਜਾ ਨਹੀਂ ਰਹੇ, ਪੱਤੇ ਤਾਂ ਹਿੱਲ ਰਹੇ ਆ, ਹਰ ਇੱਕ ਡਾਇਰੈਕਸ਼ਨ 'ਚ ਹਿੱਲ ਰਹੇ ਆ। ਤਾਂ ਸਾਨੂੰ ਉੱਥੋਂ ਨਹੀਂ ਪਤਾ ਲੱਗ ਸਕਿਆ ਕਿ ਹਵਾ ਦੀ ਡਾਇਰੈਕਸ਼ਨ ਕਿਹੜੀ ਹੈ। ਸੋ ਅਸੀਂ ਇੱਕ ਅਨੁਮਾਨ ਲਗਾਉਣ ਦੀ ਕੋਸ਼ਿਸ਼ ਕੀਤੀ, ਪਰ ਸਾਨੂੰ ਪਤਾ ਨਹੀਂ ਲੱਗ ਸਕਿਆ, ਠੀਕ ਹੈ। ਅਤੇ ਅਨੁਮਾਨ ਲਗਾਉਣ ਤੋਂ ਬਾਅਦ ਬੇਟਾ, ਅਸੀਂ ਐਕਸਪੈਰੀਮੈਂਟ ਸ਼ੁਰੂ ਕਰ ਦਿੱਤਾ। ਤੀਜੇ ਨੰਬਰ ਐਕਸਪੈਰੀਮੈਂਟ। ਸੋ ਜਦੋਂ ਐਕਸਪੈਰੀਮੈਂਟ ਸ਼ੁਰੂ ਕੀਤਾ, ਤੁਸੀਂ ਪਿਛਲੀ ਕਲਾਸ ਦੇ ਵਿੱਚ 6ਵੀਂ, 7ਵੀਂ, 8ਵੀਂ, 9ਵੀਂ, 10ਵੀਂ ਦੇ ਵਿੱਚ ਐਕਟੀਵਿਟੀਜ਼ ਕੀਤੀਆਂ ਹੋਣੀਆਂ ਸਾਇੰਸ ਦੀਆਂ,
ਤੁਸੀਂ ਪ੍ਰੈਕਟੀਕਲ ਵੀ ਕੀਤੇ ਹੋਣੇ, ਐਕਸਪੈਰੀਮੈਂਟ ਕੀਤੇ ਹੋਣੇ ਪ੍ਰੈਕਟੀਕਲ ਦੇ ਵਿੱਚ, ਅਤੇ ਉਹਦੇ 'ਚ ਥੋੜ੍ਹਾ ਬਹੁਤਾ ਸਾਨੂੰ ਸਮਾਨ ਚਾਹੀਦਾ ਜਿਹਨੂੰ ਆਪਾਂ ਕਹਿੰਦੇ ਅਪਰੇਟਸ। ਹੁਣ ਇਹ ਬੜਾ ਸਿੰਪਲ ਜਿਹਾ ਐਕਸਪੈਰੀਮੈਂਟ ਹੈ ਕਿ ਆਪਾਂ ਏਅਰ ਦੀ ਡਾਇਰੈਕਸ਼ਨ ਦਾ ਪਤਾ ਕਰਨਾ, ਠੀਕ ਹੈ। ਸੋ ਉਹਦੇ ਵਾਸਤੇ ਐਕਸਪੈਰੀਮੈਂਟ ਕਰਨਾ, ਸੋ ਉਹਦੇ ਵਾਸਤੇ ਕਿਆ ਸਮਾਨ ਚਾਹੀਦਾ, ਹੋ ਸਕਦਾ ਸਾਨੂੰ ਕੁਛ ਡਸਟ ਪਾਰਟੀਕਲਸ ਹੋਣ, ਠੀਕ ਹੈ, ਡਸਟ ਪਾਰਟੀਕਲਸ ਹੋ ਗਏ, ਜਾਂ ਸਾਡੇ ਕੋਲ ਕੁਛ ਪੇਪਰ ਦੇ ਪੀਸਿਸ ਹੋ ਗਏ, ਪੇਪਰ ਪੀਸਿਸ, ਠੀਕ ਹੈ, ਜਾਂ ਫਿਰ ਸਾਡੇ ਕੋਲ ਇੱਕ ਸਪੋਜ ਥਰੈਡ ਆ ਗਿਆ। ਥਰੈਡ ਮੰਨ ਲਓ ਆਹ ਸਮਾਨ ਅਸੀਂ ਕੁਲੈਕਟ ਕਰ ਲਿਆ, ਠੀਕ ਹੈ। ਸੋ ਪਹਿਲਾਂ ਸਾਡੇ ਮਨ 'ਚ ਕੁਐਸਚਨ ਪੈਦਾ ਹੋਇਆ, ਫਿਰ ਅਸੀਂ ਇੱਕ ਅਨੁਮਾਨ ਲਗਾਉਣ ਦੀ ਕੋਸ਼ਿਸ਼ ਕੀਤੀ, ਫਿਰ ਅਨੁਮਾਨ ਅਸੀਂ ਲਗਾਇਆ ਪਰ ਅਸੀਂ ਕਿਸੇ ਨਤੀਜੇ 'ਤੇ ਨਹੀਂ ਪਹੁੰਚ ਸਕੇ, ਫਿਰ ਆਪਾਂ ਐਕਸਪੈਰੀਮੈਂਟੇਸ਼ਨ ਸ਼ੁਰੂ ਕਰ ਲਈ। ਅਤੇ ਜਦੋਂ ਅਸੀਂ ਐਕਸਪੈਰੀਮੈਂਟੇਸ਼ਨ ਸ਼ੁਰੂ ਕੀਤੀ, ਫਿਰ ਅਸੀਂ ਚੌਥੇ ਨੰਬਰ 'ਤੇ ਉਹਨੂੰ ਓਬਜ਼ਰਵ ਕਰਕੇ ਉਹਨੂੰ ਰਿਕਾਰਡ ਕਰਨਾ ਸ਼ੁਰੂ ਕਰ ਦਿੱਤਾ। ਓਬਜ਼ਰਵ ਐਂਡ ਰਿਕਾਰਡ, ਓਬਜ਼ਰਵ ਕਰਨਾ ਅਤੇ ਰਿਕਾਰਡ ਕਰਨਾ ਸ਼ੁਰੂ ਕਰ ਦਿੱਤਾ। ਅਸੀਂ ਇੱਕ ਟੇਬਲ ਬਣਾ ਲਿਆ, ਟੇਬਲ ਬਣਾ ਲਿਆ ਅਸੀਂ, ਠੀਕ ਹੈ। ਟੇਬਲ ਦੇ ਵਿੱਚ ਆਪਾਂ ਲਿਖ ਲਿਆ ਇੱਥੇ ਫਸਟ ਚੀਜ਼ ਸਾਡੇ ਕੋਲ ਕਿਆ ਸੀ, ਡਸਟ ਪਾਰਟੀਕਲਸ, ਦੂਜੇ ਨੰਬਰ 'ਤੇ ਸਾਡੇ ਕੋਲ ਪੇਪਰ ਪੀਸਿਸ, ਤੀਜੇ ਨੰਬਰ 'ਤੇ ਸਾਡੇ ਕੋਲ ਥਰੈਡ ਆ ਗਿਆ, ਠੀਕ ਹੈ। ਸੋ ਪਹਿਲਾਂ ਤਾਂ ਅਸੀਂ ਡਸਟ ਨੂੰ ਇੱਦਾਂ ਸੁੱਟਿਆ, ਹੁਣ ਅਸੀਂ ਓਬਜ਼ਰਵ ਐਂਡ ਰਿਕਾਰਡ ਐਕਸਪੈਰੀਮੈਂਟ, ਅਤੇ ਉਹਨੂੰ ਓਬਜ਼ਰਵ ਕਰਨਾ ਸ਼ੁਰੂ ਕਰ ਦਿੱਤਾ। ਡਸਟ ਪਾਰਟੀਕਲ ਨੂੰ ਥੋੜ੍ਹਾ ਉੱਪਰ ਸੁੱਟਿਆ, ਕਿਸੇ ਡਾਇਰੈਕਸ਼ਨ 'ਚ ਗਈ, ਸਾਨੂੰ ਐਂ ਲੱਗਿਆ ਕਿ ਏਅਰ ਦੀ ਡਾਇਰੈਕਸ਼ਨ ਜਿਹੜੀ ਹੈ ਉਹ ਨੌਰਥ ਟੂ ਸਾਊਥ ਹੈ। ਫਿਰ ਅਸੀਂ ਪੇਪਰ ਦੇ ਪੀਸਿਸ ਨੂੰ ਇੱਦਾਂ ਹਵਾ 'ਚ ਥੋੜ੍ਹਾ ਉਛਾਲ ਦਿੱਤਾ, ਉਹਨਾਂ ਦੀ ਡਾਇਰੈਕਸ਼ਨ ਵੀ ਨੌਰਥ ਟੂ ਸਾਊਥ ਸੀਗੀ। ਆਪਣੀ ਤਸੱਲੀ ਵਾਸਤੇ ਅਸੀਂ ਤੀਜੇ ਨੰਬਰ 'ਤੇ ਫਿਰ ਇੱਕ ਥਰੈਡ ਪਕੜਿਆ, ਠੀਕ ਹੈ, ਕਿਉਂਕਿ ਜਿਹੜਾ ਸਾਹਮਣੇ ਦੇਖਣ ਵਾਲਾ ਸੀ ਉਹ ਕਹਿੰਦਾ ਇਹ ਤਾਂ ਇੱਧਰ ਉੱਧਰ ਉੱਡ ਗਏ। ਜਦੋਂ ਅਸੀਂ ਥਰੈਡ ਹੱਥ 'ਚ ਪਕੜ ਲਿਆ, ਉਹ ਲਗਾਤਾਰ ਇੱਕ ਡਾਇਰੈਕਸ਼ਨ 'ਚ ਸਾਨੂੰ ਲਗਾਤਾਰ ਦਿਖਾਈ ਦੇ ਰਿਹਾ, ਕਿਉਂਕਿ ਡਸਟ ਪਾਰਟੀਕਲਸ ਵੀ ਗਿਰ ਗਏ ਥੱਲੇ, ਇੱਕ ਸੈਕਿੰਡ ਵਾਸਤੇ ਸਾਨੂੰ ਦਿਖੇ, ਪੇਪਰ ਦੇ ਪਾਰਟੀਕਲਸ ਵੀ ਗਿਰ ਗਏ, ਪਰ ਥਰੈਡ ਸਾਡੇ ਕੋਲ ਕੰਟੀਨਿਊਸਲੀ ਸਾਡੇ ਹੱਥ 'ਚ ਪਕੜਿਆ ਹੋਇਆ ਅਤੇ ਉਹ ਲਗਾਤਾਰ ਕਿਸੇ ਡਾਇਰੈਕਸ਼ਨ ਵੱਲ ਸਾਨੂੰ ਦਿਖਾ ਰਿਹਾ। ਸੋ ਥਰੈਡ ਦੇ ਨਾਲ ਵੀ ਕਿਹੜੀ ਡਾਇਰੈਕਸ਼ਨ ਆ ਗਈ, ਨੌਰਥ ਟੂ ਸਾਊਥ ਆ ਗਈ, ਠੀਕ ਹੈ। ਅਤੇ ਜਦੋਂ ਅਸੀਂ ਓਬਜ਼ਰਵ ਕਰਕੇ ਰਿਕਾਰਡ ਕੀਤਾ, ਠੀਕ ਹੈ, ਓਬਜ਼ਰਵ ਕਰਕੇ ਅਸੀਂ ਰਿਕਾਰਡ ਕਰ ਲਿਆ, ਅਤੇ ਉਸ ਤੋਂ ਬਾਅਦ ਅਸੀਂ ਇਹਨੂੰ ਐਨਾਲਾਈਜ਼ ਕਰ ਲਿਆ। ਨੰਬਰ 5 'ਤੇ ਇਹਨੂੰ ਆਪਾਂ ਕਿਆ ਕੀਤਾ, ਐਨਾਲਾਈਜ਼। ਸੋ ਜਦੋਂ ਅਸੀਂ ਇਹਨੂੰ ਐਨਾਲਾਈਜ਼ ਕੀਤਾ, ਸਾਨੂੰ ਲੱਗਿਆ ਕਿ ਤਿੰਨਾਂ ਦੇ ਵਿੱਚ ਸੇਮ ਡਾਇਰੈਕਸ਼ਨ ਆਈ, ਫਿਰ ਅਸੀਂ ਇੱਕ ਕਨਕਲੂਜ਼ਨ 'ਤੇ ਪਹੁੰਚ ਗਏ। ਕਿਹੜਾ ਕਿਸ ਕਨਕਲੂਜ਼ਨ 'ਤੇ ਪਹੁੰਚੇ ਆਪਾਂ, ਕਿ ਜਿਹੜੀ ਏਅਰ ਹੈ ਇਟ ਇਜ਼ ਬਲੋਇੰਗ ਫਰੋਮ ਨੌਰਥ ਟੂ ਸਾਊਥ, ਨੌਰਥ ਤੋਂ ਸਾਊਥ ਵੱਲ ਵਗ ਰਹੀ ਹੈ, ਠੀਕ ਹੈ। ਸੋ ਇਸ ਤਰ੍ਹਾਂ ਅਸੀਂ ਇਹ ਐਕਸਪੈਰੀਮੈਂਟ ਦੇ ਥਰੂ ਇਹਦੀ ਜਿਹੜੀ ਡੈਫੀਨੇਸ਼ਨ ਹੈ ਉਹਨੂੰ ਅਸੀਂ ਇੱਕ ਐਗਜ਼ਾਮਪਲ ਦੇ ਨਾਲ ਸਮਝਿਆ ਕਿ ਸਾਇੰਸ ਦੇ ਵਿੱਚ ਆਪਾਂ ਕਿੱਦਾਂ ਕੰਮ ਕਰਦੇ ਹਾਂ। ਨਾਓ ਦਾ ਕੁਐਸਚਨ ਅਰਾਈਜ਼ਿਸ, ਵੇਅਰ ਇਜ਼ ਸਾਇੰਸ, ਸਾਇੰਸ ਹੈ ਕਿੱਥੇ ਹੈ। ਸੋ ਲੈਟ ਅਸ ਪਲੇ ਏ ਗੇਮ, ਵੇਅਰ ਇਜ਼ ਸਾਇੰਸ। ਆਪਸ਼ਨ 1 ਇਜ਼ ਪਲੇਗਰਾਊਂਡ, ਆਪਸ਼ਨ 2 ਇਜ਼ ਸਕੂਲ ਲੈਬ, ਆਪਸ਼ਨ 3 ਇਜ਼ ਕਿਚਨ, ਆਪਸ਼ਨ 4 ਇਜ਼ ਰੋਡ, ਆਪਸ਼ਨ 5 ਇਜ਼ ਆਲ ਆਫ ਅਬਵ। ਸੋ ਵੇਅਰ ਇਜ਼ ਸਾਇੰਸ ਬੇਟੇ। ਸਾਇੰਸ ਬਾਰੇ ਅਸੀਂ ਹੁਣ ਤੱਕ ਜੋ ਪੜ੍ਹਿਆ ਉਹਦੇ 'ਚ ਅਸੀਂ ਇਹੀ ਪੜ੍ਹਿਆ ਕਿ ਜੋ ਵੀ ਨੈਚੁਰਲ ਫਿਨੋਮਨਾ ਹੈ ਜਦੋਂ ਅਸੀਂ ਉਹਦੇ ਬਾਰੇ ਸਟੱਡੀ ਕਰਦੇ ਹਾਂ ਤਾਂ ਉਹਨੂੰ ਆਪਾਂ ਸਾਇੰਸ ਕਹਿ ਦਿੰਦੇ ਹਾਂ। ਸੋ ਨੈਚੁਰਲ ਫਿਨੋਮਨਾ ਕਿੱਥੇ ਨਹੀਂ ਹੋ ਰਿਹਾ, ਪਲੇਗਰਾਊਂਡ ਹੈ, ਪਲੇਗਰਾਊਂਡ ਦੇ ਵਿੱਚ ਤੁਸੀਂ ਖੇਡਦੇ ਹੋ, ਬੋਲ ਆ ਰਹੀ ਹੈ, ਠੀਕ ਹੈ, ਤੁਸੀਂ ਉਹਦੇ 'ਤੇ ਫੋਰਸ ਲਗਾਈ ਅਤੇ ਉਹਦੀ ਜਿਹੜੀ ਡਾਇਰੈਕਸ਼ਨ ਆਫ ਮੋਸ਼ਨ ਹੈ ਉਹ ਚੇਂਜ ਹੋ ਗਈ। ਸੋ ਅਸੀਂ ਪੜ੍ਹਿਆ ਹੈ ਕਿ ਫੋਰਸ ਦੇ ਇਫੈਕਟਸ ਕਿਹੜੇ ਕਿਹੜੇ ਹੈ, ਇਫੈਕਟਸ ਆਫ ਫੋਰਸ।
effects. So there are three effects. It can change the shape of the body, it can change the size of the body, it can change the direction of motion of a body. So playground de vich jadon tusi bat de naal ball nu hit kita ते उसकी डायरेक्शन पहला कुछ होर सी, हिट करन तो बाद उसकी डायरेक्शन चेंज हो गई. इट मीनस इट इज़ द इफेक्ट ऑफ अ फोर्स. सो इट मीनस प्लेग्राउंड दे विच जिहड़ी साइंस प्रेजेंट है. स्कूल लैब दे विच बहुत सारिया चीज़ा है. स्कूल लैब दे विच तुहाडे लेंस है, मिरर है, स्फेरिकल मिरर है, प्लेन मिरर है, ठीक है, तो उस बाद सिलेंडर है, बीकर है. सो देयर आर सो मैनी थिंग्स, सो मैनी ऑपरेटस. जो आप इलैक्ट्रिसिटी की गल करिए उत्थे कनैक्टिंग वायरस है, तुहाडे कोल रेजिस्टेंस है, तुहाडे कोल वोल्ट मीटर है, तुहाडे कोल एम मीटर है. सो देयर आर सो मैनी थिंग्स लाइंग इन द स्कूल लैब. तो स्कूल लैब तो साइंस है. दैन किचन, किचन तो साडे घर का एक पार्ट है. क्या उत्थे भी साइंस है? व्हाट इज योर आंसर? यस, उत्थे भी साइंस है. किस तरह? जे आपां किचन की गल करिए, किचन दे विच तुसीं देखिआ होणा एक चिमटा हुंदा, ठीक है, चिमटा. इत्थे फलक्रम है, इत्थे लोड है, ते इत्थे एफर्ट है. कुछ याद आया? सिंपल मशीन्स, सिंपल मशीन्स दे बारे तुसी पढ़िया होना पहला. तीन तरह दी सिंपल मशीन्स होंदियां, ठीक है. इस तरह तवा है, तवे दा रंग ब्लैक क्यों है? वाई? बिकॉज इट एब्जॉर्ब मोर हीट, ठीक है ना. जिहड़े ब्राइट कलर दे वो हीट नू रिफ्लैक्ट करदे आ, जिहड़े डार्क कलर दे वो हीट नू एबजॉर्ब करते हैं. सो इस करके तवे दा रंग ब्लैक है. एलपीजी लिक्विफाइड पेट्रोलियम गैस, साइंस दी बुक्स तुसी पढ़ी होनी, कित्थे यूज हुंदी? किचन दे विच. सो किचन दे विच फिर साइंस है. इसे तरह जिदा असीं इत्थे इफेक्ट्स ऑफ फोर्स पढ़िया, असीं कहिंदे कि फोर्स दे इफेक्ट दे नाल शेप चेंज हो जांदी, साइज चेंज हो जांदा. तो कोई ऐसी चीज़ है किचन दे विच जिथे शेप चेंज हो जाए, साइज चेंज हो जाए बाय यूजिंग फोर्स? जो चपाती बनाने हैं, पेड़ा बना के जो उन्हें चकले ते रखिया, बेलने दे नाल फोर्स लगाई, रोल किया, पेड़ा गोल सीगा, वो बिल्कुल प्लेन हो गया, चपाती बन गई. उत्थे शेप भी चेंज हो गई तो उत्थे साइज भी चेंज हो गया. इट मीनस कि किचन दे विच साइंस है. इस तरह कई बर्तन ऐसे है किचन दे विच जिन्ह के हैंडल जड़े जा तो प्लास्टिक दे है या लकड़ी दे है, है ना, या एबोनाइड दे है. क्या रीज़न है? तां जो हाथ ना जले. हाथ क्यों नहीं जलता? बिकॉज दे आर इंसुलेटर्स ऑफ हीट और बैड कंडक्टर्स ऑफ हीट. उन्हां चों हीट जड़ी आ वो पास नहीं होंगी, इस करके जड़े उहदे हैंडल है वो प्लास्टिक या लकड़ी या एबोनाइट दे बनाए जाते, ठीक है. इस तरह कुकर है, कुकर दे विच स्टीम बनती. सो देयर आर सो मैनी थिंग्स. किचन तो सारी है ही एक प्रयोगशाला है, साइंस लैब है. दुध तो दही बनाना किस तरह का परिवर्तन है, किस तरह का परिवर्तन है? एक चेंज हो जाती ना, दुध तो दही बन गया. रिवर्सीबल है या इररिवर्सीबल है? दुध तो दही बन गया, क्या दही तो दोबारा दुध बनाया जा सकता है? नहीं. सो इररिवर्सीबल चेंज है यह, ठीक है ना. सो जिहड़ी साडी किचन है, किचन दे विच बहुत सारी साइंस है बेटा. जे तुसीं ध्यान नाल देखो कदे किचन दे विच जाके, तां हर एक चीज़ दे विच तुहानूं साइंस नज़र आएगी और तुसीं उहदे रीज़न लभणे आ, हाउ एंड वाई. जे तुहानूं इह पता लग गया, ठीक है, कि
ਇਹਦੇ 'ਚ ਕਿਸ ਤਰ੍ਹਾਂ ਇਹ ਕੰਮ ਹੋਇਆ ਹੈ ਨਾ ਅਤੇ ਕਿਵੇਂ ਹੋਇਆ, ਤਾਂ ਇਹਦਾ ਮਤਲਬ ਤੁਸੀਂ ਸਾਇੰਟਿਸਟ ਬਣ ਗਏ। ਫਿਰ ਰੋਡ, ਰੋਡ ਦੇ ਉੱਪਰ ਤੁਸੀਂ ਦੇਖਿਆ ਹੋਣਾ ਕਿ ਟਾਇਰ ਜਿਹੜੇ ਆ, ਜਿਹੜੇ ਘਸੇ ਹੋਏ ਟਾਇਰ ਹੈ, ਬਿਲਕੁਲ ਪਲੇਨ ਹੋ ਚੁੱਕੇ ਆ, ਉਹ ਸਕਿੱਡ ਕਰ ਜਾਂਦੇ ਆ ਬ੍ਰੇਕ ਲਗਾਉਣ 'ਤੇ। ਜਦੋਂ ਅਸੀਂ ਗੱਡੀ ਦੀ ਬ੍ਰੇਕ ਲਗਾਉਂਦੇ ਹਾਂ, ਜੇ ਬਾਈ ਚਾਂਸ ਅਸੀਂ ਕਿਸੇ ਬਾਈਕ 'ਤੇ ਜਾ ਰਹੇ ਹਾਂ ਔਰ ਅਸੀਂ ਬ੍ਰੇਕ ਲਗਾਈ ਔਰ ਸਾਡੇ ਜਿਹੜੇ ਬਾਈਕ ਦੇ ਟਾਇਰ ਹੈ ਜੋ ਮਤਲਬ ਉਹਦੇ ਨਾਲ ਫਰਿਕਸ਼ਨ ਦੇ ਨਾਲ ਉਹ ਬਿਲਕੁਲ ਪਲੇਨ ਹੋ ਚੁੱਕੇ ਹੈ, ਤਾਂ ਉਹ ਜਲਦੀ ਸਕਿੱਡ ਕਰਨਗੇ, ਸਲਿੱਪ ਕਰ ਦੇਣਗੇ ਬਜਰੀ ਦੇ ਉੱਪਰ, ਠੀਕ ਹੈ। ਔਰ ਜੇ ਨਵੇਂ ਟਾਇਰ ਹੈ ਤਾਂ ਉਹ ਸਲਿੱਪ ਨਹੀਂ ਕਰਨਗੇ ਕਿਉਂਕਿ ਉੱਥੇ ਜ਼ਿਆਦਾ ਫਰਿਕਸ਼ਨ ਹੈ। ਸੋ ਫਰਿਕਸ਼ਨ ਜਿਹੜੀ ਆ ਉਹ ਈਵਿਲ ਵੀ ਹੈ ਅਤੇ ਸਾਡੀ ਨੈਸੈਸਿਟੀ ਵੀ ਹੈ। ਸੋ ਇਹ ਸਾਨੂੰ ਪਤਾ ਲੱਗਦਾ ਰੋਡ 'ਤੇ ਜਾ ਕੇ ਕਿ ਜਦੋਂ ਅਸੀਂ ਹੁਣ ਜਿਸ ਤਰ੍ਹਾਂ ਇਹ ਚੌਕ ਹੈ, ਚੌਕ ਦੇ ਉੱਪਰ ਮੈਂ ਲਿਖ ਰਿਹਾ, ਜੇ ਇਸ ਬੋਰਡ ਔਰ ਇਸ ਚੌਕ ਦੇ ਵਿੱਚ ਫਰਿਕਸ਼ਨ ਨਾ ਹੋਵੇ ਤਾਂ ਕਿਆ ਮੈਂ ਇਹਦੇ 'ਤੇ ਲਿਖ ਸਕਦਾ? ਨਹੀਂ ਲਿਖ ਸਕਦਾ। ਕਿਆ ਮੈਂ ਚੱਲ ਸਕਦਾ ਜੇ ਫਰਿਕਸ਼ਨ ਨਾ ਹੋਵੇ? ਨਹੀਂ ਚੱਲ ਸਕਦਾ, ਸਲਿੱਪ ਕਰ ਜਾਏਗਾ ਪੈਰ। ਜੇ ਆਪਾਂ ਇੱਕ ਐਗਜ਼ਾਮਪਲ ਲਈਏ ਕਿ ਮੰਨ ਲਓ ਇੱਕ ਫਰਸ਼ ਹੈ, ਫਰਸ਼ ਪਲੇਨ ਹੈ, ਚਲੋ ਆਪਾਂ ਹੌਲੀ ਹੌਲੀ ਚੱਲ ਰਹੇ ਹਾਂ ਉਹਦੇ 'ਤੇ, ਜੇ ਉਹਦੇ 'ਤੇ ਸਾਬਣ ਵਾਲਾ ਪਾਣੀ ਡੋਲ ਦਿੱਤਾ ਜਾਵੇ ਔਰ ਆਪਾਂ ਉਸ ਫਰਸ਼ ਦੇ ਉੱਪਰ ਟਾਇਲਸ ਲੱਗੀਆਂ ਹੋਣ ਔਰ ਆਪਾਂ ਬੜਾ ਫਾਸਟ ਚੱਲੀਏ ਔਰ ਇੱਕਦਮ ਜਾ ਕੇ ਰੁਕ ਜਾਈਏ ਤਾਂ ਕਿਆ ਹੋਏਗਾ? ਸਾਡਾ ਪੈਰ ਸਲਿੱਪ ਕਰ ਜਾਏ। ਹੁਣ ਇੱਕ ਜੇ ਕੋਈ ਗਿਰ ਜਾਵੇ ਤਾਂ ਅਸੀਂ ਹੱਸ ਪੈਂਦੇ ਹਾਂ, ਸਾਡੇ ਵਾਸਤੇ ਉਹ ਮਜ਼ਾਕ ਦੀ ਗੱਲ ਹੈ, ਪਰ ਜੇ ਅਸੀਂ ਉਹਦਾ ਰੀਜ਼ਨ ਲੱਭਣਾ ਸ਼ੁਰੂ ਕਰੀਏ ਕਿ ਇਹ ਕਿਉਂ ਇੱਦਾਂ ਹੋਇਆ, ਤਾਂ ਇਹਦਾ ਮਤਲਬ ਉਹ ਇੱਕ ਸਾਇੰਸ ਦੀ ਗੱਲ ਬਣ ਗਈ, ਠੀਕ ਹੈ। ਸੋ ਇਸੇ ਤਰ੍ਹਾਂ, ਸੋ ਜਿਹੜੀਆਂ ਇਹ ਪੰਜ ਆਪਸ਼ਨ ਸੀਗੀਆਂ ਇਹਦੇ 'ਚ ਤੁਹਾਨੂੰ ਸਮਝ ਆ ਗਿਆ ਹੋਣਾ ਕਿ ਕਿਹੜੀ ਆਪਸ਼ਨ ਸਹੀ ਹੈ। ਫਿਫਥ ਵਨ ਇਜ਼ ਰਾਈਟ, ਆਲ ਆਫ ਅਬਾਊਟ। ਇਸ ਤੋਂ ਇਲਾਵਾ ਹੋਰ ਵੀ ਜਿੰਨੀਆਂ, ਸਿਰਫ ਪਲੇਗਰਾਊਂਡ, ਸਕੂਲ ਲੈਵ, ਇਹ ਨਹੀਂ, ਜਿੱਥੇ ਮਰਜ਼ੀ ਤੁਸੀਂ ਚਲੇ ਜਾਓ, ਜਿੱਥੇ ਮਰਜ਼ੀ ਇਸ ਵਰਲਡ ਦੇ ਵਿੱਚ, ਇਸ ਯੂਨੀਵਰਸ ਦੇ ਵਿੱਚ, ਜਿੱਥੇ ਮਰਜ਼ੀ ਚਲੇ ਜਾਓ, ਸਾਡੇ ਯੂਨੀਵਰਸ ਦੇ ਵਿੱਚ ਆਪਾਂ ਪਲੈਨਟਸ ਦੇ ਉੱਪਰ, ਦੂਜੇ ਪਲੈਨਟ ਦੀ ਵੀ ਜੇ ਗੱਲ ਕਰ ਲਈਏ, ਜਿੱਦਾਂ ਅਰਥ ਹੈ, ਇੱਕ ਮੂਨ ਹੈ ਸਾਡਾ, ਸੈਟੇਲਾਈਟ ਹੈ, ਠੀਕ ਹੈ, ਮੂਨ ਜਿਹੜਾ ਉਹ ਅਰਥ ਦੇ ਦੁਆਲੇ ਘੁੰਮ ਰਿਹਾ, ਜਿਹੜੀ ਧਰਤੀ ਆ ਬਾਕੀ ਪਲੈਨਟਸ ਦੇ ਨਾਲ ਸਨ ਦੇ ਆਲੇ ਦੁਆਲੇ ਘੁੰਮ ਰਹੀ ਹੈ। ਸੋ ਇੱਕ ਨੈਚੁਰਲ ਫਿਨੋਮਨਾ ਹੈ, ਸੋ ਇਹ ਵੀ ਇੱਕ ਸਾਇੰਸ ਹੈ, ਠੀਕ ਹੈ। ਸੋ ਇਸ ਯੂਨੀਵਰਸ ਦੇ ਵਿੱਚ ਆਪਾਂ ਜਿੱਥੇ ਮਰਜ਼ੀ ਜਿਹੜੀ ਮਰਜ਼ੀ ਚੀਜ਼ ਦੇਖ ਲਈਏ, ਜੇ ਆਪਾਂ ਉਹਦਾ ਰੀਜ਼ਨ ਲੱਭਣਾ ਸ਼ੁਰੂ ਕਰੀਏ, ਦੈਨ ਇਟ ਇਜ਼ ਅ ਸਾਇੰਟਿਸਟ, ਇਟ ਬਿਕਮਸ ਅ ਪਾਰਟ ਆਫ ਸਾਇੰਸ, ਇਟ ਬਿਕਮਸ ਅ ਟੋਪਿਕ ਆਫ ਸਾਇੰਸ। ਸੋ ਸਮ ਬਰੋਡ ਕੈਟੇਗਰੀਜ਼ ਆਫ ਸਾਇੰਸ, ਜਿਹੜੀ ਸਾਇੰਸ ਹੈ ਬੇਟਾ, ਇਹਨੂੰ ਆਪਾਂ ਬਰੋਡਲੀ ਦੋ ਹਿੱਸਿਆਂ 'ਚ ਡਿਵਾਈਡ ਕਰ ਸਕਦੇ ਹਾਂ। ਵਨ ਆਫ ਦੈਮ ਇਜ਼ ਬਾਇਓਲੋਜੀਕਲ, ਬਾਇਓਲੋਜੀਕਲ ਸਾਇੰਸ, ਐਂਡ ਦਾ ਅਦਰ ਵਨ ਇਜ਼ ਫਿਜ਼ੀਕਲ ਸਾਇੰਸ। ਬਾਇਓਲੋਜੀਕਲ ਸਾਇੰਸ ਐਂਡ ਫਿਜ਼ੀਕਲ ਸਾਇੰਸ। ਸੋ ਹੇਅਰ ਵੀ ਕਮ ਔਨ ਆਵਰ ਟੋਪਿਕ, ਫਿਜ਼ੀਕਲ ਵਰਲਡ। ਸੋ ਸਾਡੇ ਚੈਪਟਰ ਦਾ ਨਾਮ ਕਿਹਾ ਸੀ? ਫਿਜ਼ੀਕਲ ਵਰਲਡ। ਆਪਾਂ ਸਾਇੰਸ ਤੋਂ ਸਟਾਰਟ ਕੀਤਾ ਸੀ ਕਿਉਂਕਿ ਬੇਸਿਕ ਜਿਹੜਾ ਹੈ ਸਾਇੰਸ ਪਹਿਲੇ ਸਮਝਣੀ ਬਹੁਤ ਜ਼ਰੂਰੀ ਹੈ। ਸੋ ਸਾਇੰਸ ਦਾ ਇੱਕ ਪਾਰਟ ਅੱਗੇ ਆ ਗਿਆ ਫਿਜ਼ੀਕਲ ਵਰਲਡ, ਹੌਲੀ ਹੌਲੀ ਆਪਾਂ ਫਿਜ਼ਿਕਸ 'ਤੇ ਪਹੁੰਚਾਂਗੇ। ਸੋ ਫਿਜ਼ੀਕਲ ਸਾਇੰਸ ਅਤੇ ਬਾਇਓਲੋਜੀਕਲ ਸਾਇੰਸ, ਬਰੋਡਲੀ ਸਾਇੰਸ ਦੇ ਦੋ ਪਾਰਟਸ ਹੋ ਗਏ। ਜੇ ਆਪਾਂ ਕਹੀਏ ਬਾਇਓਲੋਜੀਕਲ ਪਾਰਟ ਹੈ ਜਿਹੜਾ, ਇਹਨੂੰ ਅੱਗੇ ਹੋਰ ਡਿਵਾਈਡ ਕੀਤਾ ਜਾ ਸਕਦਾ, ਜਿਸ ਤਰ੍ਹਾਂ ਕਿ ਬੋਟਨੀ। ਬੋਟਨੀ ਇਜ਼ ਅ ਬ੍ਰਾਂਚ ਆਫ ਸਾਇੰਸ, ਇਨ ਵਿੱਚ ਵੀ ਸਟੱਡੀ ਅਬਾਊਟ ਦਾ ਪਲਾਂਟਸ। ਸੋ ਜਿੱਥੇ ਅਸੀਂ ਪਲਾਂਟਸ ਦੇ ਬਾਰੇ 'ਚ ਗੱਲ ਕਰਦੇ ਹਾਂ ਉਹਨੂੰ ਆਪਾਂ ਬੋਟਨੀ ਕਹਿ ਦਿੰਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਆ ਗਿਆ ਜ਼ੂਲੋਜੀ, ਸੋ ਜਿੱਥੇ ਅਸੀਂ ਐਨੀਮਲਸ ਦੇ ਰਿਗਾਰਡਿੰਗ ਗੱਲ ਕਰਦੇ ਹਾਂ, ਦੈਟ ਇਜ਼। ਦੈਨ ਹੈ ਔਰਨਿਥੋਲੋਜੀ, ਔਰਨਿਥੋਲੋਜੀ ਮੀਨਸ ਸਟੱਡੀ ਆਫ ਬਰਡਸ। ਦੈਨ ਨੈਕਸਟ ਇਜ ਐਂਥਰੋਪੋਲੋਜੀ, ਐਂਥਰੋਪੋਲੋਜੀ ਮੀਨਸ ਸਟੱਡੀ ਔਨ ਹਿਊਮਨਸ। ਇਟ ਇਜ ਐਂਟ੍ਰੋਮੋਲੋਜੀ। ਸੋ ਵਟ ਇਜ਼ ਐਂਟ੍ਰੋਮੋਲੋਜੀ? ਇਟ ਇਜ਼ ਦ
स्टडी ऑफ इंसेक्ट्स, इनसेक्ट्स। सो कीड़े मकौड़े जड़े है साढ़े आले दुआले घूमते उन्होंने बारे जी स्टडी करनी आप साइंटिफिक स्टडी करनी उन्होंने आप कहते एंटरमोलॉजी। दैन है फोरेंसिक साइंस, फोरेंसिक साइंस। सो फोरेंसिक साइंस के विच तां तुहानू तुसी नाम सुनिया होना इहदा, सी आई डी वाले दी इहदा यूज करते हैं, जिस तरह डीएनए टेस्टिंग है या फिंगरप्रिंट नू मिलाना है, ठीक है, जिहड़ी मतलब इनवेस्टिगेशन टेक्नीक्स है, जिहड़ियां इनवेस्टिगेशन टेक्नीक्स दे विच इहदा यूज होंदा, इनवेस्टिगेशन टेक्नीक्स, इनवेस्टिगेशन टेक्नीक्स दे विच यूज होंदा। सो ये सीगा साडे कोल बायोलॉजिकल। दैन है फिजिकल। सो फिजिकल दे विच बेसिकली केमिस्ट्री, जिन्हों असी रसायनिक विज्ञान कहने हैं, केमिकल्स नाल रिलेटड आप स्टडी करते हैं। दैन जियोग्राफी, जियोलॉजी, धरती नाल संबंधित, चट्टानां नाल संबंधित, ठीक है, मौसम की जानकारी, यह सारा कुछ जियोग्राफी और जियोलॉजी विच आ जाता है। तो उस तो बाद है एस्ट्रोनॉमी, सो इस तो बाद नॉट लास्ट इट इज़ द बिगनिंग। फिजिकल दे विच जो लास्ट पॉइंट है इट इज़ द बिगनिंग। सो व्हाट इज़ द बिगनिंग, फिजिक्स। सो फिजिक्स इज अ पार्ट ऑफ फिजिकल साइंस। सो यही फिजिक्स जड़ी है फिजिकल वर्ल्ड दे विच फिजिकल साइंस, फिजिकल साइंस दे विच फिजिक्स। सो नेक्स्ट लैक्चर दे विच असी फिजिक्स दे बारे च पढ़ांगे, फिजिक्स स्कोप एंड एक्साइटमेंट। वो साडा जिहड़ा सिलेबस तुहानू मैं स्टार्टिंग दे विच दस्सिया सीगा, सब तो पहला टॉपिक जिहड़ा साडा सिलेबस दा है, क्योंकि अज तां असी सिर्फ साइंस बारे जानकारी प्राप्त की कि साइंस दे विच असी किहड़ी किहड़ी चीज़ां होंदियां, किहदे किहदे बारे सानू नॉलेज गेन करनी चाहीदी है। तो असली जो थोड़ा सिलेबस है वह जो फर्स्ट टॉपिक है नैक्सट लैक्चर के आप स्टार्ट करेंगे। टिल दैन बेस्ट ऑफ लक।